उठे नाम पाते हैं इसी नहीं डॉलर थे पहले ओए शट अप सीरी ने सुरखी लाई होती वहां चल अपना स्थान बना चल मैं क्या बात है बिग एप्पल ना आटा गुन्या होता वहां अस्सलाम वालेकुम नाज़रीन हम सब हैं सज्जाद जनी टीम और आप हमारी फैमिली नाज़रीन असी इन्नी गर्मी दे विच सूरज दी तपश इकबाल दे शहीन इस पुरम अजम इरादे दे नाल बैठे जिद नाल मिठा पुरिया किन्नू पता सी करो रोटी वाला डब्बा बन्ने हाय होए मोटे ते बोरा रखे हाय अपनी गली दे विचों निकले है मकना तीन साल टंडा नहीं सी है वो तो बाद च लिया ना प्रमोशन ते बाहर निकलता कुत्ते आंदे नाल लड़दा बिल्ले आंदे लड़दा स्नोकर गेमा थलो बोतलां कढ़दा होया अज मिठा पुरिया आर्टिस्ट दुनिया दे विच एक चमकदा होया सितारा बन गया अपनी बारे भी दिलों नी ताड़ियां मारे दानिश भाई बेशुमार दानिश भाई ਸਮੁੰਦਰੀ ਰੋਡ ਤੇ ਸਫਾਂ ਬਣਾਉਂਦੇ ਸੀ ਅਗਲੇ ਬੰਦੇ ਦੀ ਜਾਂ ਤੇ ਮੈਨੂੰ ਤਾਰਫ ਕਰਾਉਂਦੇ ਮੈਂ ਤੁਹਾਨੂੰ ਵੱਡਾ ਕੀਤਾ ਤੇ ਤੁਸੀਂ ਵੱਡੇ ਰਹੋ ਨਹੀਂ ਤੇ ਫਿਰ ਮੈਂ ਸ਼ੁਰੂ ਹੋ ਜਾਣਾ ਭਾਈ ਜੀ ਚਲੋ ਠੀਕ ਹੈ ਜਿੱਦਾਂ ਤੁਸੀਂ ਕਹੋਗੇ ਇਹ ਵੇਖੋ ਨਾ ਤਾਰਫ ਵੱਡਾ ਕਰੀ ਦਿੰਦਾ ਸਫਾਂ ਬਣਾਉਂਦੇ ਸਨ ਮੂੜੇ ਵੀ ਨਾਲ ਬਣਾਉਂਦੇ ਰਹੇ ਜੀ ਜੀ ਵੈਸੀ ਹੈ ਜੀ ਮੇਰੇ ਜੀ ਹਲਕੇ ਫੈਸਲ ਨਾਮੇ ਮੇਰਾ ਨਹੀਂ ਕਰਾਣਾ ਜੀ ਇੰਟਰੋ ਮੈਂ ਨਹੀਂ ਕੋਈ ਵੀ ਹੱਟ ਤੁਹਾਡਾ ਤੁਸੀਂ ਆਪ ਹੀ ਨਹੀਂ ਕਰਾਉਣਾ ਭਾਜੀ ਹਾਂ ਜੀ ਮੈਂ ਜੀ ਕੱਖ ਵੀ ਨਹੀਂ ਮੈਂ ਮੰਨਦੇ ਭਾਈ ਮੰਨਦੇ ਆ ਹਾਂ ਜੀ ਔਰ ਇਸ ਤੋਂ ਪਹਿਲੋ ਕਿ ਸਾਡੇ ਜਿਸ ਜਿਹਦੇ ਲਈ ਅਸੀਂ ਬੈਠੇ ਹਾਂ ਇੱਕ ਬੜਾ ਵੱਡਾ ਇਹਨਾਂ ਲਈ ਸਰਪ੍ਰਾਈਜ਼ ਕਿਉਂਕਿ ਸਾਡੇ ਵਿੱਚੋਂ ਵੇਖੋ ਮੈਂ ਦਾਨਿਸ਼ ਭਾਈ ਦਾ ਦੱਸਾਂ ਮੂੜੇ ਬਣਾਉਂਦੇ ਸੀ ਛਾਪੀਆਂ ਬਣਾਉਂਦੇ ਸੀ ਉੱਥੋਂ ਨਿਕਲੇ ਇੱਕ ਬੰਦੇ ਨੇ ਗੱਡੀ ਤੇ ਆ ਕੇ ਇਹਨੂੰ ਪੁੱਛਿਆ ਕਿ ਬੇਟਾ ਕੰਮ ਕਰਨਾ ਹੈ ਇਹਨੇ ਕਿਹਾ ਹਾਂ ਉਸ ਤੋਂ ਬਾਅਦ ਉਹ ਬੜਾ ਵੱਡਾ ਆਰਟਿਸਟ ਸੀ ਉਹਨੇ ਇਹਨੂੰ ਨਾਲ ਲੈ ਗਿਆ ਘਰ ਸਾਰਾ ਰੰਗ ਕਰਾਇਆ अपनी जिंदगी दे 12 साल गुजारे 12 साल गुजारन तो बाद भी समझ आ गई भी कख नहीं कहा बेटा जाओ अपना कितने काम लभ लो फिर सज्जाद नाजानी नाम का एक फरिश्ता आया सज्जाद नाजी केड़ा सज्जाद जानी कि नाजी जट का ना नहीं जी सज्जाद जानी साहब नाम का एक फरिश्ता इन्होंने टकरिया फरिश्ता सिफत फरिश्ता तो मुराद फरिश्ता नहीं कह रहे फरिश्ता सिफत इंसान उन्होंने वेख्या उन्होंने कहा एक बच्चा वा बड़ा व्डे आड़ू वर्गा मूँह वा लेकिन यह वा कि गल अच्छी कर रहा चलो यार इन कोशिश करके तो इनू इतने बर्तन धोन ली ले आओ उस बाद मैं उस हस्ती का तारफ कराना जा रहा वा जो हर वेले हस्ती है उन्होंने बारे कहते हैं कि भिजी कुड़ती पसीने नाल ते खुल गए कुंडलों वाले वाल बड़ा वड्डा आर्टिस्ट आजम जिन्होंने गल दे विच नवी ट्विस्ट नवी गल नवा तरीका लैके आए जनाब अब्बास साहब उन्होंने भी गलैप हल्की जी नाज़रीन मैं तुहानूं इह सारे तारफ का मकसद दसण लगा वा असल दे विच गल इह होई है कि साडे विच चंद ही दिनां दे विच एक आर्टिस्ट आर्टिस्ट तो कुछ भी नहीं सी मतलब वेख लियो तुसीं की आओ लेकिन आर्टिस्ट फनकार दी अपना शोबिज दी दुनिया दा बहुत वड्डा सितारा बन गया चंद दिनां दे विच ओह मैं तुहानूं ओह हस्ती मिलाना चाह रहा वां ओह आ रहे रस्ते दे विच ने ते मैं तुहानूं मिलावांगा इन्हां सारयां लई सरप्राइज़ होएगा और तुहानूं पता लगेगा कि इत्थों उठिआ ते उहनूं फिल्म दो फिल्मां दा ਉਹਨੂੰ ਆਰਡਰ ਮਿਲ ਗਿਆ ਵਾ ਕਿ ਦੋ ਫਿਲਮਾਂ ਜਿਹੜੀਆਂ ਨਾ ਉਹ ਛੱਡ ਗਿਆ ਇੱਕ ਜਗ੍ਹਾ ਤੇ ਪਹਿਲੇ ਵੀ ਗੱਲ ਤੇ ਸੁਣ ਦੋ ਫਿਲਮਾਂ ਦਾ ਕਹਿੰਦਾ ਆਰਡਰ ਉਹ ਇਹਨਾਂ ਵੀ ਉਹਨੂੰ ਫਿਲਮ ਦਾ ਆਰਡਰ ਮਿਲਿਆ ਕਿ ਉਹ ਫਲਾਣੀ ਜਗ੍ਹਾ ਤੇ ਛੱਡ ਗਿਆ ਕੰਟਰੈਕਟ ਹੁੰਦਾ ਵਾ ਯਾਰ ਉਹਨੇ ਵੀ ਫਿਲਮਾਂ ਸਾਈਨ ਕੀਤੀਆਂ ਜਾਂਦੀਆਂ ਨੇ ਯਾਰ ਮਿੱਠੇ ਇੰਨੀ ਤਾਂ ਮਨੋਕਲ ਹੈ ਦੋ ਫਿਲਮਾਂ ਕਰਾ ਕੇ ਲਿਆ ਘਰ ਨਾ ਝੰਡਾ ਲਾਉਂਦੇ ਤੇ ਦਾਬੂ ਕਹਿੰਦਾ ਯਾਰ ਥੋੜਾ ਨੀਵਾ ਰੱਖੀ ਹਾਲਾਤ ਕਿਹੜੇ ਜਾਣਦੇ ਇਹੋ ਜਿਹੇ ਨਾ ਗੱਦਾਰ ਹੁੰਦੇ ਆ ਤੇ ਇਹਨਾਂ ਨੂੰ ਫੋਨ ਕਰ ਲਉਣਾ ਤੇ ਅੱਗੋਂ ਬੈਲ ਲੱਗੀ ਹੁੰਦੀ ਇਸ ਪਰ ਚਮਕੇ ਸਭ ਅੱਛਾ ਹੈ ਜੱਟਵਤ ਬੈਲ ਲਵਾਈ ਰਾਣਾ ਸਾਹਿਬ ਅਭੀ ਬੀਜ਼ੀ ਹੈ ਯਾਰ ਫਰੀ ਸਾਹਿਬ ਉਹ ਕਿਹੜੀ ਪਰਸਨੈਲਿਟੀ ਆ ਉਹ ਪਰਸਨੈਲਿਟੀ ਦੇ ਬਾਰੇ ਜੀ ਮੈਂ ਤੁਹਾਨੂੰ ਦੱਸਣਾ ਸੀ ਲੇਕਿਨ ਉਹ ਬੈਲ ਹੋਈ ਵੇਖੀ ਬਾਸ ਵੇਖੀ ਲੱਗਦਾ ਆ ਗਏ
सारा आगे ध्यान नाल जाई जरा इज्जत नाल लेके आवी उन्हां नूं। कोई भी नहीं गा वो सारा खड़े हुए खड़े हुए बेटे बेटे खड़ा हो जा ਰੇਗੀ ਹੋ ਜੋ ਬੈਹੋ ਵੇਖੋ ਪਹਿਲੇ ਸਰ ਅਸਲਾਮ ਅਲੈਕਮ ਪਹਿਲੇ ਉਹਨੂੰ ਤੇ ਖੜਾ ਕਰ ਬੈ ਸਰ ਬੈ ਜਾ ਮੈਡਮ ਸਰ ਅਸਲਾਮ ਅਲੈਕਮ ਸਲਾਮ ਕਿਵੇਂ ਹੋ ਹੈ ਜੀ ਅੱਲਾ ਕੇ ਸ਼ੁਕਰ ਕਿਹਦਾ ਕੰਮ ਜਾ ਰਿਹਾ ਆਪਕਾ ਅੱਲਾ ਕੇ ਸ਼ੁਕਰ ਠੀਕ ਹੈ ਜਨਾਬ ਬੜਾ ਕੁਲਫੀ ਨਾ ਡੱਕਾ ਖੋਲਿਆ ਵਾ ਮੈਡਮ ਸੋਰੀ ਓਹ ਓ ਮੇਰੇ ਮੌਲਾ ਫਿਲਮਾਂ ਕਰਕੇ ਦੇਣ ਲੱਗਾ ਤੂੰ ਫੋਨ ਵੀ ਚੈੱਕ ਕਰ तेरे चार लगने जल्दी करे जल्दी इसको जाने दे पकड़ना नहीं है इसे जाने दे पागल हो गया यार तेरा उस्ताद नहीं है तुसी सारे नाल थोड़ा तमीज ना तुहाडे उस्ताद की तमीज ना गल करा ना तुहाडे उस्ताद ने कादा उस्ताद है मेरा तुसी इना को कम नहीं सिखया कोई नहीं कम सिखया सर तुसी तां जानी साहब नूं मिलना सिखा इना दे जरिए मैं मिल लिया बस इना जी छोटे चल अपने हमारे साथ काम करते करते इन्होंने दो तीन शोज में अपनी परफॉर्मेंस दिखाई लोगों को बहुत पसंद आई और बहुत बड़े नामवर प्रोड्यूसर साहब उन्होंने सैयद गफूर सैयद गफूर साहब ने इन्होंने अपनी फिल्म इनको अपनी फिल्म में साइन कर लिया है और जिन्होंने पूड़ियां फिल्म बनाई सी और नहीं ओए पूड़ियां किथे वो दूसरी फिल्म सी हजाजन थकी जी छा ओ यार नहीं वो होर ने उन्होंने बनाई सी की फैशन का हलवा यार नहीं वो होर वा मिठे अच्छा ते ए सर जनाब उन्होंने फिल्म साइन कर रहे ने वाह वाह सर अस्सलाम वालेकुम हो गई कपड़ा चुक ढिड खुरक लगा भलवान का गोडा नंगा है माड़ा प्लीज आप गेस्ट के साथ ऐसे बदतमीजी नहीं गेस्ट क्यों मेरा बच्चा वा मेरा पुत्र गोडे चुम चुम के सर आपको अभी साइन हुई है फिल्म उन्होंने बड़ा काम कर चुके हैं मिठा पुरिया साहब तरक्की करी अगर ऑफर मिल गई माजसा लोड कर
ਇੰਨਾ ਪਾਰਾ ਤਰੱਕੀ ਕਰੀ ਦੀ ਹੈ ਤੁਹਾਨੂੰ ਕੀ ਪਤਾ ਤਰੱਕੀ ਦਾ ਓਏ ਸਰ 5-6 ਸਾਲ ਹੋ ਗਏ ਤੁਹਾਨੂੰ ਓਏ ਐਨਕ ਤੇ ਲਾ ਕਿਤੇ ਡੇਲਾ ਖਰਾਬ ਹੋ ਗਿਆ ਤੇਰਾ ਯਾਰ ਤਿੰਨ ਸ਼ੋ ਹੋਏ ਮੇਰੇ ਤਿੰਨ ਸ਼ੋ ਓਏ ਰਾਮ ਨਾਲ ਚੜ ਗਈ ਕਿਆ ਤੁਹਾਡੀ ਕੀ ਗੁੱਡੀ ਚੜਨੀ ਆ ਤੇਰੀ ਗੁੱਡੀ ਇੱਥੇ ਕੋਲ ਤਾਂ ਫੁੱਲ ਚੜੀ ਆ ਤੁਸੀਂ ਹੱਕ ਹਲਾਲ ਦਾ ਨਹੀਂ ਖਾਂਦੇ ਅਸੀਂ ਹੱਕ ਹਲਾਲ ਦਾ ਖਾਂਦੇ ਓਏ ਕੀ ਬਾਤ ਕਿਆ ਬਾਤ ਹੋਲੀ ਤੇ ਬੋਲ ਕੀ ਹੋਲੀ ਬੋਲ ਉਹ ਜਿੰਨ ਦੇ ਚਾਰਜਰ ਹੋਲੀ ਬੋਲ ਕਿਆ ਬਾਤ ਸਰ ਇੱਕ ਮਿੰਟ ਸਰ अच्छा जी डॉन साहब आपसे हम अपने सवालात का सिलसिला शुरू करते हैं भाई यार तू क्यों ही नहीं इज्जत दे जान रहे यार तू मेरा सिर कराया नु मिठे ओला कोट कोट लवा के उनको काम शाम कराई के शो वाले पासे लेके आई है तू ओदे नाल गार्ड भी आ उन्होंने बाद दे वेखो ओ गार्ड दूजा वाला केड़े शो दी गल कर एक मिनट ओ गार्ड दूजा वा जेड़े क्रिकेटर नहीं यूज करते ओ गार्ड आ सिर ते पाया ओले हेलो ओए ना कर ओए ਸਹਾਫੀ ਨੇ ਪੁੱਠੀ ਜੁੱਤੀ ਪਾਈ ਹੁੰਦੀ ਹੈ ਕੀ ਗੱਲ ਹੈ ਤੈਨੂੰ ਕਾਹਦੇ ਗਰੂਰ ਚੜੇ ਆ ਉਹ ਤੇਰਾ ਸਲਾਬੇ ਕੈਂਗਰੂ ਵਰਗਾ ਮੂੰਹ ਆ ਕਿਤੇ ਗੱਲਬਾਤ ਆ ਜਾਏ ਤੇਰੇ ਨਾਲ ਦੀ ਆ ਫਰੀ ਸਾਹਿਬ ਜੀ ਫਰੀ ਸਾਹਿਬ ਤੇਰਾ ਕਹਿਤਾ ਲੋ ਜੀ ਜੀ ਚਲ ਆਪਣਾ ਸਥਾਨ ਬਣਾ ਚਲ ਮੈਂ ਕਿਹਾ ਬਾਤ ਇਸ ਬਿਗ ਗੇਪਲ ਨਾਲ ਆਟਾ ਗੁੰਨਿਆ ਹੁੰਦਾ ਵਾ ਹੋ ਗਈ ਤੇਰੀ ਗੱਲ ਹਾਂਜੀ ਸਥਾਨ ਬਣਾ ਸਰ ਨਹੀਂ ਤੁਸੀਂ ਉਸਤਾਦ ਨੂੰ ਵੀ ਕਹਿ ਦਿਓ ਕਿ ਕਿਸੇ ਹੋਰ ਨੂੰ ਬੁਲਾ ਅਸੀਂ ਨਹੀਂ ਇਦਾਂ ਕਰਨਾ ਸਰ ਤੁਸੀਂ ਸਾਡੇ ਨਾਲ ਗੱਲ ਕਰੋ ਨਾ ਅਸੀਂ ਉਹ ਨਹੀਂ ਯਾਰ ਓਏ ਮੈਂ ਉਹਨਾਂ ਨਾਲ ਗੱਲ ਕਰਨੀ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਮੈਂ ਤਰੱਕੀ ਕਰੀ ਦੀ ਤਰੱਕੀ ਤੂੰ ਕਰ ਗਿਆ ਠੀਕ ਆ ਸਟੈਚੂ ਦਾ ਦੋ ਤਰ੍ਹਾਂ ਹੁੰਦਾ ਹੀ ਠੀਕ ਆ ਮੰਨ ਗਿਆ ਤਰੱਕੀ ਕਰਕੇ ਦੁਨੀਆ ਤੋਂ ਇੰਨਾ ਅੱਗੇ ਨਾ ਚੱਲ ਜੀ ਮੁੜ ਕੇ ਤੈਨੂੰ ਕੋ ਫੜ ਕੇ ਨਾ ਲਿਆਵੇ ਉੱਥੇ ਜਾਣ ਬੀਆ ਬਾਲ ਹੋਵੇ ਤੂੰ ਅੱਗੇ ਨਿਕਲ ਜਵੇਂ ਇੰਨਾ ਆ ਲੈਪਟਾਪ ਬੰਦ ਯਾਰ ਮੈਨੂੰ ਆਲਾ ਮੇਰਾ ਦਿਮਾਗ ਨਾ ਖਰਾਬ ਕਰੋ ਓਏ ਚ ਹੱਥ ਨਾ ਦੇ ਲਈ ਆ ਅੱਗੇ ਤੇਰਾ ਹੱਥ ਇੰਨਾ ਕਾ ਜੀ ਅੱਛਾ ਜੀ ਇਸ ਤਰ੍ਹਾਂ ਕਰ ਲੈਣੇ ਸਵਾਲ ਸਭ ਤੋਂ ਪਹਿਲਾਂ ਆਪਣਾ ਤੁਹਾਡਾ ਨਾਮ ਸ਼ਹਿਜ਼ਾਦ ਡੌਨ ਸ਼ਹਿਜ਼ਾਦ ਡੌਨ ਕਿੰਨਾ ਕੁ ਡੌਨ ਯਾਰ ਇੱਕ ਮਿੰਟ ਗੱਲ ਤੇ ਕਰ ਲੈ ਸ਼ਹਿਜ਼ਾਦ ਡੌਨ ਸਾਹਿਬ ਸਭ ਤੋਂ ਪਹਿਲਾਂ ਦੱਸੋ ਤੁਹਾਡਾ ਕੈਰੀਅਰ ਦਾ ਆਗਾਜ਼ ਕਿਦਾਂ ਹੋਇਆ ਨਾਲੀ ਚ ਯਾਰ ਤੁਸੀਂ ਵੀ ਯਾਰ ਉਹ ਬਾਰਿਸ਼ ਪਈ ਨਾ ਤੇ ਪਾਣੀ ਫੁੱਲ ਹੋ ਗਿਆ ਤੇ ਬਾਹਰ ਆ ਗਿਆ ਉਹ ਤੈਨੂੰ ਗੰਦੀ ਨਾਲੀ ਕਾ ਕੀ ਬੰਦਾ ਨਹੀਂ ਜੜਾ ਹਾਂ ਪਤਾ ਵਾ ਤੁਰਿਆ ਤੇਰਾ ਸਭ ਤੋਂ ਪਹਿਲੇ ਤੇ ਇੱਥੇ ਹੀ ਮੱਤ ਮਾਰੀ ਕੀ ਕਹਿੰਦਾ ਆ ਬੰਦਾ ਉਹ ਜਾ ਡੋਨ ਅੱਛਾ ਜੀ ਇਹ ਲੈ ਕੇ ਮੈਂ ਤੁਰਿਆ ਇਹਦੇ ਕੋਲ ਮੈਂ ਗਿਆ ਹਾਂ ਉਹ ਮੈਂ ਗਿਆ ਯਾਰੇ ਤੈਨੂੰ ਉਸਤਾਦ ਨੇ ਜੀ ਕਿੰਨਾ ਮਿੱਠੇ ਯਾਰ ਫਰੀਦ ਕੱਲ ਤੱਕ ਤੇ ਭਾਜੀ ਮਿੱਠਾ ਭਾਜੀ ਇਦਾਂ ਮਿੱਠਾ ਭਾਜੀ ਇਦਾਂ ਮੈਂ ਲਾ ਕੇ ਵੀ ਆਇਆ ਲੈ ਕੇ ਵੀ ਆਇਆ ਉਹ ਕਹਿੰਦਾ ਇਹਨੇ ਮੈਨੂੰ ਨਵਾਇਆ ਕੱਢ ਕੇ ਫਿਰ ਇਹਨੇ ਮੈਨੂੰ ਅੱਛਾ ਜੀ ਤੁਸੀਂ ਉੱਥੋਂ ਮਤਲਬ ਸ਼ੁਰੂ ਹੋਇਆ ਤੁਹਾਡਾ ਕੈਰੀਅਰ ਦਾ ਗਾਦੇ ਇਹ ਨਾਲ ਮੁਲਾਕਾਤ ਹੋਈ ਮੇਰੀ ਕਿਹਦੇ ਨਾਲ ਇਸ ਬੰਦੇ ਨਾਲ ਇਹ ਬੰਦਾ ਮਤਲਬ ਸਾਈਕਲ ਚੋਰ ਆ ਵੀ ਇਸ ਬੰਦੇ ਨਾਲ ਤੁਸੀਂ ਅਦਬ ਨਾਲ ਉਸਤਾਦ ਦਾ ਮਕਾਮ ਪਤਾ ਤੁਹਾਨੂੰ ਉਹ ਸਾਜਾਨੀ ਸਾਹਿਬ ਦਾ ਭਾਇਆ ਦਾ ਨਹੀਂਗਾ ਯਾਰ ਬਹੁਤ ਅੱਛੇ ਆ ਉਸਤਾਦ ਸਾਹਿਬ ਉੱਚੀ ਭਾਈ ਤਰੱਕੀ ਕਰ ਗਿਆ ਨਹੀਂ ਮੈਂ ਉਹਦਾ ਵਾਕਈ ਕੋਈ ਉਸਤਾਦ ਨਹੀਂ ਮੈਂ ਉਸਤਾਦ ਉਸਤਾਦ ਜੀ ਆ ਉਹ ਉਸਤਾਦ ਮੇਰੀ ਕੋ ਮਾੜੀ ਮੋਟੀ ਰਿਸਪੈਕਟ ਜਿਹੜਾ ਤੂੰ ਕੱਲ ਹਰ ਇੱਜ਼ਤ ਕਰਦਾ ਹੁਣ ਉਹ ਕਿਹੜੀ ਇੱਜ਼ਤ ਤੇਰੀ ਕੀ ਯਾਰ ਤੂੰ ਇੱਥੇ ਦੇਖ ਵੰਡਣ ਦੇ ਤੇਰੀ ਇੱਜ਼ਤ ਕਰੇ ਉਹ ਬਾਸ ਇੱਜ਼ਤ ਕਰਾਂ ਹਾਂ ਤੇ ਸਿਰਫ ਇਹ ਗੱਲ ਕੀਤੀ ਸੀ ਮੈਨੂੰ ਉਹਨਾਂ ਦੇ ਨਾਲ ਮਲਾ ਠੀਕ ਆ ਤੂੰ ਉਹਦੇ ਪੈਸੇ ਲੈ ਮੇਰੇ ਕੋਲੋਂ ਓਏ ਅੱਛਾ ਜੀ ਢੋੜ ਫਿਟੇ ਮੂੰਹ ਤੇਰਾ ਯਾਰ ਮਿੱਠੇ ਤੇਰਾ ਫਿਟੇ ਮੂੰਹ ਤੋਂ ਬਗੇ ਮਰ ਜਾ ਜ਼ਮੀਰ ਫਰੋਸ਼ਾ ਇਹਦੇ ਕੋ ਸਭ ਤੋਂ ਵੱਡਾ ਨੋਟ 5 ਦਾ ਸੀਗਾ ਕੱਟ ਗਿਆ ਉਹ ਸਭ ਤੋਂ ਵੱਡਾ ਨੋਟ ਕੱਟ ਗਿਆ ਉਹ ਕਟਿਆ ਪੰਨ ਦਾ ਵੀ ਕੋਈ ਕਟਿਆ ਪੰਨ ਹੁੰਦਾ ਹੀ ਯਾਰ ਐਸੇ ਨਾ ਬੰਦਾ ਇੰਜ ਖਰੀਦ ਹੁੰਦਾ ਇਦਾਂ ਦਾ ਬੰਦਾ ਨਹੀਂ ਖਰੀਦ ਹੁੰਦਾ ਇਦਾਂ ਦਾ ਬੰਦਾ ਮੈਂ ਤਾਂ ਥੋੜਾ ਬਹੁਤ ਸੋਹਣਾ ਕਰਾਉਣਾ ਰੂੜੀ ਫੋੜ ਮੈਨੂੰ ਕੋਈ ਸਮਝ ਨਹੀਂ ਤੇਰੀ ਆਉਣ ਦੀ ਯਾਰ ਤੂੰ ਕੋ ਮਾੜਾ ਮੋਟਾ ਭਾਜੀ ਭੂਜੀ ਕਹਿ ਲਈਦਾ ਹੁੰਦਾ ਤੂੰ ਉਹਨਾਂ ਦੇ ਸਾਹਮਣੇ ਬਿਸਤ ਕਰੀ ਜਾਣ ਦਿਆ ਮੈਨੂੰ ਮੈਂ ਤੇਰੇ ਸੁੱਟ ਦੇਣੀ ਇੱਕ ਓਏ ਜੀ ਜੀ ਮੈਨੂੰ ਪਤਾ ਨਹੀਂਗਾ ਮੇਰੇ ਨਾਲ ਗਾਰਡ ਕਿੰਨੇ ਜਣੇ ਆ ਕਿੰਨੇ ਜਣੇ ਆ ਅੱਧਾ ਕਿ ਕਿਲੋ ਆ ਇੱਕ ਨਾਲ ਦੋ ਪੈਟ ਵੀ ਆ ਤੁਹਾਨੂੰ ਪਤਾ ਹੈ ਕਿ ਗੈਸਟ ਵਾ ਉਹਦੇ ਨਾਲ ਤੁਸੀਂ ਬਦਤਮੀਜ਼ੀ ਕਰੋਗੇ ਸਰ ਪਲੀਜ਼ ਆਪ ਸੀਟ ਪਰ ਆਏ ਉਹ ਚਸ਼ਮਾ ਫੜਾ ਯਾਰ ਤੇਰੇ ਭਰਾ ਵਾ ਸਾਰੇ ਕਿਉਂ ਫੜਾ ਯਾਰ ਫੜਾ ਦੇ ਦੰਦੀ ਵੱਡ ਤੂੰ ਫੜਾ ਓਏ ਤੇਰੇ ਭਰਾ ਵਾ ਤੂੰ ਕਿਉਂ ਲੜਦਾ ਉਹਨਾਂ ਨਾਲ ਯਾਰ ਐਸੇ ਫੜਾ ਹੈ ਆ ਤੇਰਾ ਅੱਛਾ ਜਾ ਦੂੰਗਾ ਨਾ ਮੈਂ ਸਰ ਪਲੀਜ਼ ਤੈਨੂੰ ਤਵੀਜ਼ ਭੁੱਲ ਗਏ ਸਾਰੇ ਵੱਡੇ ਆ ਸੀਨੀਅਰ ਆ ਅਦਬ ਕਰਨਾ ਤਵੀਜ਼ ਭੁੱਲ ਗਏ ਬੋਲਣ ਦੀ ਲਓ ਅੰਜ ਬੋਲਣ ਦਿਆ ਤੇ ਨਾਸਾ ਕਦੋਂ ਖੁੱਲੀਆਂ ਕਰੀ ਜਾਂਦਾ ਵਾ ਉਹ ਤੂੰ ਵੀ ਚੁੱਪ ਕਰ ਸਤਾਦੂ ਬੇਟਾ ਜੀ ਅਸਲ ਦੇ ਵਿੱਚ ਇਹ ਨਾ ਸਤਾਦ ਕਹਿ ਯਾਰ ਮਿੱਠੇ ਨੂੰ ਉਹ ਤੇਰਾ ਕੋਡ ਹੀ ਕਿਹਾ ਸੀ ਕਿ ਤਸਵੀਰਾਂ ਖਿਚਾਉਣਾ ਆ ਵਾ ਮੈਂ ਤੇਰੇ ਛੜਵੀ ਛੱਡਣੀ ਆ ਛੱਡ ਵੀ ਨਾ
जिनी जल्दी गुस्सा करेगा तेरे चिट्टे बहुत ज्यादा आने जल्दी तेन पता फरीद की आइटम की होंगी करैक्टर या फॉर्मेट इंज लपेट के ना ते अपने हिसाब का कर लेना यार नहीं तेन तो घरों कॉल बड़ी औखी आउंदी है तेरे इत्थे सिग्नल मुक जांदे आ तेन लाहौरों कॉल कि आ गई बनाई सारी असल में ना रात को मैंने आपको दो फोन किए उर्दू चढ़ते मैं गया बैठा देखी जिम्मे चवल मार के चलो कि फिल्म की ऑफर प्रैंक कर गया राती फोन किया मैं बहुत हो गई मेरे को अच्छा एक गल जेन च रखा कर मैं तेरा भाजी हाँ उस्ताद जी जानी साहब आ उस्ताद जी ने उस्ताद जी कहना जेड़ी गड्डी है ना सलमान नहीं अपना भी मैं फोन कराया मैं रात फोन करा मैं सलमान ने पूछी सर आप कि जाना है ना लाहौरों जो फोन आया मैं उन्होंने असिस्टेंट हाँ जो तुम जाना है तो मैं दस्यो देख ली सारी पूरी फिल्म चलाई मोहित ने सारा नैटवर्क नहीं नहीं सर मेरी गल गलती करा दी मेरे को सानू भी तो पता लग गया ना डॉन की दो फिल्मों तो बाद तबीयत खराब हो गई माफी नहीं होनी है तेरा हमाम दे थड़े अरगा सिर वा है ते तू कैसा तेन फिल्मों की ऑफर भी आ गई तेरे जी गल बाप बजा हुंदा है ओ उस्ताद है जिन्नू फिल्म जल्दी जान होई तू कहंदा चुप कर देख ला केड़ा मीठा बुढ़िया कौन है हैं आवाज किसी की पूरा मदरशाह बनया सी अरे किथे आ चक्क इथू दिमाग बाहर आ गया तो मैं किसी की गल दे मगर नहीं लगना जो भी मेनू कोई फोन आया जा किसी ने कोई गल कही मैं पहले तुहानू पुछूंगा पहले तू ना बेटे तसव्वुर च लैके आना फिल्म जिहड़ी आ जनून ग्रुप चलवा दिना लगभग ऐदा नहीं मेरी सुनो गल तेन अगे क्या स्टूडियो आंदा कि उस्ताद जी के मगर लगना किसी गल मगर नहीं लगना एन ना तू जुगत कर मेरे सामने चल कर भी आहो तू बचे तमीद ना रह मैं गुस्से का बड़ा ठंडा ही हूं कमीज में कि दी देखी सारा कसूर हाय
ਐ ਤੇ ਦੁਆ ਉਹਦੇ ਫਾਇਦੇ ਦੀ ਆ ਇਹ ਮੈਨੂੰ ਦੇ ਦੇ ਬਾਦ ਦਵਾਏ ਆ ਯਾਰ ਡੌਨ ਸਾਹਿਬ ਵੇਖੋ ਤੁਹਾਨੂੰ ਜੀ ਓ ਤੂੰ ਮੈਨੂੰ ਵਿਅਤੀ ਕਿਉਂ ਕੀਤੀ ਓਏ ਮੈਂ ਸਰ ਧੰਨ ਨਾਲ ਓ ਤੂੰ ਵੀ ਨਾਲ ਆ ਤੂੰ ਹਾਂ ਸਹਿ ਲੈਂਦਾ ਓ ਡੁੱਬ ਕੇ ਮਰ ਜਾ ਓਏ ਓ ਤੂੰ ਵੀ ਮਰ ਅੱਛਾ ਯਾਰ ਮੈਂ ਤੁਹਾਨੂੰ ਕਿਹਾ ਸੀ ਉਹਨੂੰ ਗੁੱਸਾ ਨਾ ਚੜਾ ਕਰੋ ਇੱਥੇ ਤਿੜਕਾ ਪੈ ਜਾਣੀ ਮੈਂ ਕੀ ਗਿਆ ਵਾ ਮੈਂ ਓ ਤੂੰ ਵੀ ਨਾਲ ਹੀ ਰਲ ਗਿਆ ਇਹਨਾਂ ਦੇ ਓ ਤੈਨੂੰ ਨਹੀਂ ਪਤਾ ਸੀ ਮੇਰਾ ਸਤਾ ਦਾ ਓਏ ਹੁਣ ਤੈਨੂੰ ਪਤਾ ਹੁਣ ਅੱਖਾਂ ਖੁੱਲ ਗਈਆਂ ਕਿਤੇ ਹੈ ਤੇਰਾ ਕਿਸਾ ਵੱਜੇ ਦੁੰਬੇ ਵਰਗਾ ਮੂੰਹ ਹੁਣ ਤੇਰੀਆਂ ਵੀ ਅੱਖਾਂ ਖੁੱਲ ਗਈਆਂ ਹੈ ਇਸਤਕਬਾਲ ਦਾ ਮੇਰਾ ਇੰਜ ਕੀਤਾ ਜਿਵੇਂ ਪਤਾ ਨਹੀਂ ਕੌਣ ਆ ਗਿਆ ਕੌਣ ਆ ਗਿਆ ਉਹ ਤੈਨੂੰ ਪਹਿਲੇ ਨਹੀਂ ਪਤਾ ਸੀਗਾ ਇਹ ਡਾਉਣ ਆਇਆ ਵਾ ਮੈਨੂੰ ਕੂੜੀ ਨਾ ਪਾਇਆ ਕਰ ਹਾਂ ਕੂੜੀ ਨਾ ਪਾਇਆ ਕਰ ਕੂੜੀ ਨਾ ਪਾਇਆ ਕਰ ਤੇਰੇ ਖੂਨ ਨਿਕਲਣਾ ਪੈਂਦਾ ਇਦਾਂ ਲੱਗਦਾ ਕੂੜੀ ਨਾ ਪਾ ਜ਼ਰੋ ਦੀ ਵੀ ਗੱਲ ਸੁਣ ਕੇ ਜੀ ਉਹਦੀ ਗੱਲ ਸੁਣੀਏ ਉਹਦੀ ਕਰਦੇ ਵੀ ਨਹੀਂ ਸੁਣਦੇ ਹੁਣ पत्थर पाता बेड़ी चाहिए मेरा व्याती की पीले रंग का सुरमा हुंदा चिट्टियां मर्चा हुंदियां चिट्टे रंग का सुपरमैन हुंदा ਫਰੀਦ ਨੇ ਆਪਣੇ ਸਕੇ ਭਰਾ ਦੇ ਵਿਆਹ ਤੇ ਮਹਿੰਦੀ ਤੇ ਸੂਟ ਹੀ ਨਹੀਂ ਸਵਾਇਆ ਮੈਂ ਕਿਹਾ ਉਹ ਬਣਵਾਇਆ ਨਹੀਂ ਸੂਟ ਕਹਿੰਦਾ ਮੈਂ ਟੂਪਾ ਵਾਲਾ ਗਾਣਾ ਕਰਨਾ ਉਹ ਜ਼ਾਇਆ ਹੀ ਹੋਣਾ ਸੂਟ ਕੀ ਹੋਇਆ ਉਹ ਕਿਤੇ ਲੱਸੀ ਬਣਾਉਣ ਡਿਆ ਕਿ ਹੁਣ ਸਬਰ ਕਰ ਇੱਕ ਮਿੰਟ ਗੱਲ ਸੁਣ ਮੇਰੀ ਗੁੱਸਾ ਛੱਡ ਦੇ ਭਰਾਵਾ ਤੇਰੇ ਵੱਡੇ ਕੋਈ ਨਹੀਂ ਉਹ ਕਿਤੇ ਲੱਸੀ ਬਣਾਉਣ ਗੱਲ ਤਾਂ ਸੁਣ ਮੇਰੀ ਓਏ ਕੈਸਾ ਗ੍ਰੈਂਡਰ ਦਾ ਸਿਰ ਲੈ ਕੇ ਬਹਿ ਕੇ ਗੱਲ ਸੁਣ ਲੈ ਮੇਰੀ ਓਏ ਭਾਈ ਐ ਲੱਗਦਾ ਵੀ ਕਿਤੇ ਉਹ ਨਹੀਂ ਹੁੰਦੇ ਉਹ ਜਿਹੜੇ ਸਟੈਲੋ ਪੱਥਰ ਵਾਲੇ ਟਾਇਲ ਵਾਲੇ ਉਹਨੇ ਕਿਤੇ ਡਿਸਪਲੇ ਬਾਹਰ ਦਿੱਤਾ ਦੇਖ ਸਕਦੇ ਓਏ ਯਾਰ ਇਹ ਭਲਾ ਕੀ ਹੈ ਉਹ ਵੈਂਡਰ ਵਾਲਾ ਵੈਂਡਰ ਨਹੀਂ ਮਾਸੀ ਯਾਰ ਮੈਨੂੰ ਹੁਣ ਮਜ਼ਾਕ ਨਾ ਕਰੋ ਤੁਸੀਂ ਪਿੰਡਾਂ 'ਚ ਜਾਓ ਨਾ ਬਜ਼ੁਰਗ ਇਦਾਂ ਦੇ ਥੜੇ ਤੇ ਬਹਿ ਕੇ ਤਾਸ਼ ਖੇਲਦੇ ਹੁੰਦੇ ਵੇਖ ਹੁਣ ਸਬਰ ਕਰ ਜਾ ਕੁਛ ਨਹੀਂ ਹੋਇਆ ਉਸਤਾਦ ਜੀ ਬਹੁਤ ਕੁਛ ਹੋ ਗਿਆ ਵਾ ਚੱਲ ਭਾਈ ਫਿਰ ਪਰਚਾ ਕਰਾ ਦੇ ਭਰਵਾ ਦੇ ਫਿਰ ਇਹਨਾਂ ਨੂੰ ਭਾਈ ਓ ਭਾਈ ਨਹੀਂ ਡੌਨ ਸਾਹਿਬ ਇੱਕ ਵੈਸੇ ਗੱਲ ਪੁੱਛਾਂ ਤੁਸੀਂ ਦੋ ਫਿਲਮਾਂ ਦਾ ਤੁਹਾਨੂੰ ਲੈ ਕੱਚ ਪੱਕ ਵਾ ਤੇ ਤੁਸੀਂ ਤਬੀਅਤ ਐਡੀ ਖਰਾਬ ਹੋ ਗਈ ਤੁਸੀਂ ਮੈਨੂੰ ਵੀ ਤੂੰ ਤੇ ਇਹਨੂੰ ਵੀ ਤੂੰ ਤੇ ਮਿੱਠੇ ਨੂੰ ਵੀ ਤੁਸੀਂ ਉਸਤਾਦ ਆਪਣੇ ਨੂੰ ਭੁੱਲ ਗਏ ਪਾਇਆ ਨਾ ਉਹ ਕਹਿ ਰਹੇ ਸੀ ਕਿ ਆਪਣਾ ਅਕਾਊਂਟ ਨੰਬਰ ਦੇ ਮੈਂ ਅਕਾਊਂਟ ਨੰਬਰ ਦੇ ਦਿੱਤਾ ਉਹਦਾ ਪਾਇਆ ਤੁਹਾਨੂੰ ਪੈਸੇ ਆਉਣੇ ਆ ਵਾਹ ਓਏ ਆ ਸੀਗਾ ਇਹਦੀਆਂ ਲੈਣਾ ਵਾ ਆ ਸੀਗਾ ਉਹਨੂੰ ਤੂੰ ਕਹਿ ਨਹੀਂ ਦਿਆ ਉਹ ਕਹਿੰਦਾ ਤੇਲੇ ਕਾਰ ਆਏਗੀ ਤੇਰੇ ਘਰ ਦੇ ਦਰਵਾਜ਼ੇ ਅੱਗੇ ਤੇ ਤੈਨੂੰ ਲੈ ਕੇ ਜਾਏਗੀ ਅੱਛਾ ਇੱਕ ਗੱਲ ਜ਼ਿਹਨ 'ਚ ਰੱਖਣੀ ਆ ਮੇਰੇ ਕੋ ਕਸਮ ਲੈ ਲੈ ਇਹਨੇ ਅੱਜ ਤੱਕ ਅਕਾਊਂਟ ਨੰਬਰ ਦਿੱਤਾ ਹੀ ਆ ਮੰਗਿਆ ਨਹੀਂ ਕਿਸੇ ਕੋਲੋਂ ਮੈਂ ਤਾਂ ਕਸ਼ਮ ਵਾਲੇ ਤੇ ਗੱਲ ਹੋ ਗਿਆ ਮੇਰੇ ਕੋ ਪੈ ਇਹਨੇ ਨਾ ਮੈਰ ਨੂੰ ਵੀ ਗੱਲ ਇੱਕ ਸੁਣਾਈ ਉਹਨੂੰ ਕਹਿੰਦਾ ਕਹਿੰਦਾ ਤੂੰ ਨਾ ਸ਼ਲਟਾ ਸ਼ੁਲਟਾ ਅੱਛੀਆਂ ਪਾ ਕਟਿੰਗ ਕਰਾਏ ਨਾ ਤੇਰਾ ਬੜਾ ਚਿਹਰਾ ਬੜਾ ਵੀਆਈਪੀ ਯਾਰ ਮੈਂ ਉਹਨੂੰ ਕਿਹਾ ਮੈਂ ਕਿਹਾ ਤੇਰਾ ਐਂਕਰ ਫੇਸ ਆ ਮੈਰ ਨਹੀਂ ਆਪਣਾ ਮੈਰ ਮੈਨੂੰ ਕਹਿ ਕੇ ਨਿਕਲ ਗਿਆ ਵਾ ਤੇ ਮੈਰ ਹੁਣ ਲੱਭਣ ਡਿਆ ਕਹਿੰਦਾ ਫਰੀਦ ਭਾਈ ਹੁਣ ਤੇਰਾ ਸ਼ਰਟਾਂ ਦਾ ਕਰਵਾਓ ਸੀਨ ਉਹਦਾ ਬੜਾ ਲੇਡੀਜ਼ ਰਕਸ਼ੀਅਰ ਦਾ ਸਿਰ ਵਾ ਓਏ ਨੂੰ ਬਾਰ ਬਾਰ ਕਹੀ ਜਾ ਰਿਹਾ ਫਿਰ ਨਾਈ ਕੋ ਲੈ ਜਾਓ ਮੈਨੂੰ ਕਿਸੇ ਦਿਨ ਓਏ ਹੁਣ ਕੀ ਉਲਟੀ ਸ਼ੁਰੂ ਹੋ ਗਈ ਆ ਮੂੰਹ ਤਾਂ ਕੱਢ ਕੇ ਤੇ ਰਸੀਦ ਫੋਟ ਕੀ ਤੇਰੀ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਯਾਰ ਕਿ ਤੁਹਾਡਾ ਛੋਟਾ ਭਰਾ ਫਰੀਦ ਤੂੰ ਖਸੂਸੀ ਉਹਨਾਂ ਪਿਆਰ ਕਰਿਆ ਕਰ ਇਹ ਸਾਰੇ ਤੇਰੇ ਤੋਂ ਵੱਡੇ ਆ ਅਦਬ ਪਿਆਰ ਮੁਹੱਬਤ ਸ਼ਫਕਤ ਨਾਲ ਰਹਿਣਾ ਉਹਦੀ ਦਿਲ ਦੀ ਪੁੱਛੋ ਭਾਜੀ ਹੁਣ ਫਿਰ ਹੁਣ ਉਸਤਾਦ ਜੀ ਆਈ ਆ ਮੇਰੇ ਕੋ ਗਲਤੀ ਹੋ ਗਈ ਆ ਹਾਂ ਮੈਨੂੰ ਕਿਸੇ ਦੀ ਗੱਲ 'ਚ ਨਹੀਂ ਆਉਣਾ ਚਾਹੀਦਾ ਸੀਗਾ ਸਹੀ फलानी जगह फलां हो गया फलानी हमने क्या करना है हमने इन लोगों के साथ अपना ऐसा प्यार बनाना कि ये लोग हमें ऐसे प्यार देते रहे हमें देखते रहे और अल्लाह इज्जत देने वाला है बेशक तो अल्लाह राजक है बाकी आप मेहनत जारी रखे बहुत अच्छे मिठा मिठा साहब ने जनाब ए हीरा लभ्या जी ए हीरा पहलो कान च नहीं सी हैगा ਇਹ ਹੀਰਾ ਨਹੀਂ ਨਹੀਂ ਇਹ ਹੀਰਾ ਇੱਕ ਟਾਇਰ ਸੀ ਉਹ ਗੱਡੀ ਦਾ ਤੇ ਉਹਦੇ ਵਿੱਚ ਨਾ ਉਹਨੇ ਕਿਹਾ ਵੀ ਆ ਵੇਖੀ ਯਾਰ ਕੋਈ ਸੂਈ ਕੋਈ ਕੰਡਾ ਉਹ ਟਾਇਰ ਚ ਫਸਿਆ ਸੀ ਇਹ ਉਹ ਹੀਰਾ ਵਾ ਬਹੁਤ ਅੱਛੇ ਪਵਾਣੀਆਂ ਪਈਆਂ ਲੋਕਾਂ ਹਾਂਜੀ ਇਹ ਹੀਰਾ ਚੁੱਭਿਆ ਤੇ ਉਹ ਫਿਰ ਟਾਇਰ ਦਾ ਜਿਹੜਾ ਕੰਮ ਪੈ ਗਿਆ ਟਾਇਰ ਤੇ ਉਹਨਾਂ ਨੂੰ ਪਵਾਉਣਾ ਪਿਆ ਫੋਨੂ ਪਾਉਣ ਵਾਲਾ ਹਾਂਜੀ ਇਹ ਫਿਰ ਟੂਬ ਦੇ ਨਾਲ ਉਹਨਾਂ ਚਿੱਪਰਾਂ ਤਰ੍ਹਾਂ ਲਾਇਆ ਫਿਰ ਇਹਨੂੰ ਇਕੱਠਾ ਕੀਤਾ ਉਹਨਾਂ ਕੁੱਟ ਕੇ ਜਿਵੇਂ ਉਹ ਐਦਾਂ ਕਰਕੇ ਥੱਪ ਕੇ ਐ ਕੀਤਾ ਤੇ ਇਹ ਬਾਹਰ ਨਿਕਲਿਆ ਨਹੀਂ ਇੱਕ ਮਸਾ ਓਏ
अंग्रेज ने नेच मारी होंगी टोपी लाई ना सिर तो अच्छा हासा ठीक है होर तू जुगत करा एक मैं भी करा एक चक्की वाला बंदर हुंदा मैं एवे नहीं लिया क्या मैं गोडा भी नहीं मार सकता हट जा मैं तेन कहता केड़ी गल है यार इशारे नाल कतल किया हुंदा कि मतलब हो रही है भाई अंपायर छली खांदे आ वाह चंग जन पैर खड़ा किया हुंदा लालटेन चीटे लाई हुंदी वावा सुई गैस दी तार तो शार्ट पई हुंदी आतंकवादी टैप होया ला तेनू पुठा टंग के पैरी पै दी यार माफी कितना मांगना चाहे रैकला नहीं बंद किया जिम्मे नींबू नी छोड़ने वाली नहीं है रेडियो दा रिमोट हुंदा यार मैं किदां दा किदां बुरा लगांगा आ पट मेरा चिट्टा नीला थले कन कर मैं तेरे कन च गल करो जुगत यार जो मेरा हाल करता वा कर दवा एक जुगत कर बड़ा टीड़ा जराफा हुंदा ढुड मारती आके मेरे ए लगा कि खंजर मारता किसी ने सॉरी कादी तू मेनू कि पखे चीते दे आ रहे ले जा मैं फिर सॉरी कर ली सॉरी सॉरी